नशा करते हैं लोग जिन्ना क मैं काम कर रहा मेरा जिन्ने क लोग अपने पंजाब दे विच इस चीज़ के रुझान है कि चाहे नशे करते हैं चाहे बेचते हैं चाहे कोई नशे छुड़ाते हैं चाहे कोई भी इस अगर फील्ड के नाल जुड़े हुआ इंसान है वह सुभाष गोयल का नाम जानता है। तकरीबन 1992 तो ये उत्ते काम कर रहा और तकरीबन नवंबर 2005 जाके असी ये प्रॉपर सक्सैस हासिल की। हर शुक्रवार को असी लगातार पौंटा साहब जाके कैंप लाते रहे हैं और वो साडा एक बहुत मतलब जनून हुंदा सी उदों तां जदों असी जाणा उत्थे तां उत्थे ट्रक यूनियन दे बहुत लोग की होर गुरु महाराज की इन्नी कृपा उत्थों मिली सानू कि असी पौंटा साहब तो चलते चलते फिर पंजाब के जिन्हें भी कस्बे आ शहर आ पिंड आ उन्हां दे विच ते चंडीगढ़ के आस पास सराउंडिंग कलोनिया दे विच जा जाके कैंपेनिंग शुरू की। शराब पी के अपनी प्रैगनेंट लेडी दे कोल बिल्कुल तुसी नहीं बैठना, कोई भी इदा दा काम ना करो जिहड़ी उहनूं स्मैल इदा दी आवे, तां उहदे कोले बल्कि अच्छियां अच्छियां चीज़ां अच्छियां अच्छियां भगत सिंह वर्गे साडे योधे और उधम सिंह वर्गे योधे चंद्र शेखर वर्गे योधे उहनां दीआं फोटोआं उहदे आले दुआले ला के रखो ताकि उह जिहो जिहा देखेगी उहो जिहे बच्चे दे उत्ते प्रभाव पवे। वख वख वर्गां दे विच दे लई उपलब्धियां घट नहीं है पर अज असी गल करन जा रहे हैं समाज सेवा के खेत्र में लगातार पिछले लंबे समय तो विचर रहे ट्राईसीट के नहीं खास करके जिल पंजाब के बख कोनों जाके लखा ही लोगों नौजवानों नशे की दलदल कढ चुके हैं तो इस सूची में वो होर लमेरी करने के लिए लगातार दिन रात जुटे हुए हैं। हाँ अज साडे नाल गलबात करने हाज़र ने सुभाष गोयल जी। हाँ जी सर, सुभाष गोयल जी सब तो पहला जगबान गलबात करने लिए तुहाडा धन्यवाद, थैंक यू। हाँ जी सारे जिन्हें भी अपने जगबाणी दे दर्शक हैगे आ सारिआं नूं मेरे वल्लों बहुत ही प्यार भरी सत्कार भरी सति श्री अकाल नमस्कार। पंजाब दीआं सत्थां दे विच पिंडां दे विच बैठ के ते बंद कमरा मीटिंगां दे विच भी कई बंदे नशे दे आदी जिहड़े हुंदे ने उह दिन रात नशा करदे ने ते इहनां दे विच्चों ही जिहड़ी तिक्कड़ी हुंदी आ चौकड़ी हुंदी आ 10 to 15 बंदे हुंदे ने उह नशा छड्डण दे लई वी मतलब जुटे हुंदे ने वी हाँ असीं छड्डीए पर उहनूं सही प्लेटफॉर्म मिलदा सही रस्ता नहीं मिलदा ते उह कि प्रॉब्लम है कित्थे वी किस तरह छड्डण इह लोकां। देखो सब तो पहला तो जिहड़ा तुहाडा मेन क्वेश्चन है बहुत अच्छा हैगा कि जिहड़े नशा करदे आ लोग जिन्ना क मैं काम कर रहा मेरा जिन्ने क लोग अपने पंजाब दे विच इस चीज़ दे विच रुझान है कि चाहे नशे करते हैं चाहे बेचते हैं चाहे कोई नशे छुड़ाते हैं चाहे कोई भी इस अगर फील्ड के नाल जुड़े हुआ इंसान है वह सुभाष गोयल का नाम जानता है। तुहाडा भरा तकरीबन 1992 तो इहदे उत्ते काम कर रहा और तकरीबन नवंबर 2005 जाके असी ये प्रॉपर सक्सैस हासिल की और 5 तक असी बड़े कैंप लाए और हर शुक्रवार को असी लगातार पौंटा साहब जाके कैंप लाते रहे हैं और वो साडा एक बहुत मतलब जनून हुंदा सी उदों तां जदों असी जाणा उत्थे तां उत्थे ट्रक यूनियन दे बहुत लोग की होर गुरु महाराज की इन्नी कृपा उत्थों मिली सानू कि असी पौंटा साहब तो चलते चलते फिर पंजाब दे जिन्ने भी कस्बे आ शहर आ पिंड आ उहनां दे विच ते चंडीगढ़ दे आस पास सराउंडिंग कलोनिया दे विच जा जाके कैंपेनिंग शुरू कीती। डॉक्टर अपने जिहड़े आयुर्वेद दे डॉक्टर ने MD ने बहुत ही एक्सपर्ट ते BAMS आयुर्वेद आचार्य क्योंकि असी आयुर्वेद दे माध्यम तो चाहुंदे सीगे वी कोई इहो जी चीज़ दित्ती जावे जिवें हनुमान जी ने संजीवनी लिया के लक्ष्मण जी नूं एक बारी मुरछा तो बाहर कीता तो एक एग्जाम्पल है वी आयुर्वेद च बहुत कुछ है ते वो फिर असी देखिया कि इस तरह की चीज़ा अगर है तो है ही ने तो फिर एक इदा की दवाई बनाने की कोशिश की। जिवें तुहाडा सवाल है कि इंसान जिहड़ा हैगा नशा करदा है पर वो छड्डना चाहुंदा है ये गल ग्रंटड है जी। मैं तुहानूं ये दस दिना तुहाडे चैनल के माध्यम तो कि जिहड़े लोग नशा करते आ वह अगर मेरी गल सुन रहे तो यह गल ग्रंटड है कि वह नशा छड्डना चाहुंदे आ। जिवें मान लो कोई शराब पींदा वो रोज़ सवेरे उठता जो टॉयलेट जाता तो उत्थे टॉयलेट के विच उहदे कोले खाली टाइम हुंदा होर किते होवे ना होवे उत्थे बैठ के ना हो जिहड़ा 2-4 मिंट 5 मिंट 10 मिंट उहदे कोल समां हुंदा है उह उत्थे बैठ के आपदे आप नाल कमिट करूगा उस दिन भी अज नहीं पीणी कुछ हो जावे यार बहुत हैंगओवर हो गया सिर दुखी जांदा अज क्यों उस टाइम तक उह तो कुछ खाया नहीं जा रहा पिया नहीं जा रहा 15-20 मिंट होंदे ने फैमिली वाले उहनूं चाह दे दिंदे ने नींबू दे दिंदे ने कुछ भी दे के अंदरों थोड़ी धरनी जी टिकाने आउंदी आ फिर वो परौंठे परूठे खा के घरों निकलदा आपदे काम ते फिर चला जांदा जदों 4 वजदे आ फिर कहिंदा यार पता नहीं कीड़े मूंह अड्डन लग जांदे छड्डना चाहुंदा वो कीड़े नहीं होंदे। मैं तुहानूं इह चीज़ दस दिंदा
ਤੁਸੀਂ ਇਹਨੂੰ ਗੂਗਲ 'ਤੇ ਸਰਚ ਕਰਿਓ, ਤੁਹਾਡੇ ਕੋਲ ਸਾਰਿਆਂ ਕੋਲ ਮੋਬਾਈਲ ਆ ਜਿਹੜੇ ਮੇਰਾ ਪ੍ਰੋਗਰਾਮ ਇਸ ਟਾਈਮ ਦੇਖ ਰਹੇ ਹੋ, ਉਹਨੂੰ ਲਿਖ ਲਓ ਆਪਦੇ ਕੋਲ, ਨੋਟ ਕਰ ਲਓ, ਚਾਹੇ ਇਸ ਵੀਡੀਓ ਨੂੰ ਦੁਬਾਰਾ ਕਰਕੇ ਦੇਖ ਲਿਓ। ਇੱਕ ਸੈਰੋਟੋਨਿਨ ਹਾਰਮੋਨ ਆਪਣੇ ਬ੍ਰੇਨ ਦੇ ਅੰਦਰ, ਅੱਜ ਤੱਕ ਜਿੰਨੇ ਵੀ ਲੋਕ ਸ਼ਰਾਬ ਛਡਾਉਂਦੇ ਆ ਜਾਂ ਸ਼ਰਾਬ ਦੇ ਉੱਤੇ ਕੰਮ ਕਰ ਰਹੇ, ਛੱਡਣ ਦੇ ਉੱਤੇ, ਬਣਾਉਣ ਦੇ ਉੱਤੇ, ਵੇਚਣ ਦੇ ਉੱਤੇ, ਛਡਾਉਣ ਦੇ ਉੱਤੇ, ਪੀਣ ਦੇ ਉੱਤੇ, ਉਹ ਸਾਰਿਆਂ ਨੂੰ ਇਹ ਗੱਲ ਜ਼ਰੂਰ ਪਤਾ ਵੀ ਅਮਿਤਾਭ ਬੱਚਨ ਨੇ ਕਹੀ ਸੀ ਇੱਕ ਫਿਲਮ ਦੇ ਵਿੱਚ ਵੀ ਦਾਰੂ ਪੀਣੇ ਸੇ ਲੀਵਰ ਖਰਾਬ ਹੋ ਜਾਂਦਾ ਹੈ, ਇਹ ਗੱਲ ਪਤਾ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਲੀਵਰ ਤਾਂ ਬਹੁਤ ਦੇਰ ਬਾਅਦ ਖਰਾਬ ਹੁੰਦਾ, ਪਹਿਲਾਂ ਹਾਰਮੋਨ ਸਾਡਾ ਡਿਸਟਰਬ ਹੁੰਦਾ ਜਿਹੜਾ ਬ੍ਰੇਨ ਦਾ, ਕਿਉਂ ਸ਼ਰਾਬ ਜਿਹੜੀ ਆ ਜਾ ਕੇ ਉਸ ਹਾਰਮੋਨ ਨੂੰ ਕਮਜ਼ੋਰ ਕਰਦੀ ਆ। ਕਮਜ਼ੋਰ ਜਦੋਂ ਹੋ ਜਾਂਦੇ ਨੇ ਹਾਰਮੋਨਸ, ਫਿਰ ਉਹ ਕੀ ਹੁੰਦਾ, ਇੱਕ ਪੈਗ ਲੱਗਿਆ, ਦੋ ਲੱਗੇ, ਤਿੰਨ ਲੱਗੇ, ਹੌਲੀ ਹੌਲੀ ਵਧਣੀ ਸ਼ੁਰੂ ਹੋ ਜਾਂਦੀ ਹੈ ਸ਼ਰਾਬ, ਤਾਂ ਉਹ ਹਾਰਮੋਨਸ ਡੈੱਡ ਹੋਣੇ। ਕਿਉਂ, ਜਿਵੇਂ ਸਵੇਰੇ ਮੰਨ ਲਓ ਆਪਾਂ ਗੁਬਾਰੇ 'ਚ ਹਵਾ ਭਰ ਕੇ ਲਾ ਤਾ, ਛੱਤ ਨਾਲ ਪੂਰਾ ਗੈਸ ਦੀ ਹਵਾ ਭਰਤੀ, ਛੱਤ ਨੂੰ ਲੱਗ ਗਿਆ, ਉਹ ਸ਼ਾਮ ਤੱਕ ਉਹ ਪਿਲਪਲਾ ਜਿਹਾ ਹੋ ਕੇ ਗਿਰ ਜਾਂਦਾ, ਗਿਰਦਾ ਨਾ। ਉਸੇ ਤਰ੍ਹਾਂ ਜਦੋਂ ਅਸੀਂ ਦਾਰੂ ਪੀ ਲੈਂਦੇ ਹਾਂ ਤਾਂ ਸਾਡੇ ਹਾਰਮੋਨ ਗੁਬਾਰੇ ਵਾਂਗੂ ਫੁੱਲ ਜਾਂਦੇ, ਔਰ ਅਸੀਂ ਪੂਰਾ, ਅਸੀਂ ਗੁਆਂਢੀ ਨੂੰ ਕਹਿੰਦਾ ਤੂੰ ਤੂੰ ਹੈਗੀ ਆ ਰੱਬ, ਉਹ ਰੱਬ ਨੂੰ ਟੱਬ ਦੱਸਦਾ ਬੰਦਾ। ਅਤੇ ਜਦੋਂ ਹੌਲੀ ਹੌਲੀ ਗੈਸ ਨਿਕਲਦੀ ਆ, ਫਿਰ ਸਵੇਰੇ ਉੱਠ ਕੇ ਟੋਇਲਟ 'ਚ ਕਹਿੰਦਾ ਅੱਜ ਨਹੀਂ ਪੀਂਦਾ, ਉਹ ਫਿਰ ਸ਼ਾਮ ਨੂੰ ਫਿਰ ਉਹਨੂੰ ਹਵਾ ਭਰਨੀ ਪੈਂਦੀ। ਗੱਲ ਇੰਨੀ ਕੀ ਆ, ਮਨ ਦਾ ਕੀ ਸਮਝਾਉਣਾ, ਇੱਧਰੋਂ ਪੱਟਣਾ, ਇੱਧਰ ਲਾਉਣਾ। ਸੁਭਾਸ਼ ਗੋਇਲ ਜੀ, ਇੱਕ ਇਹ ਜ਼ਰੂਰ ਦੱਸੋ, ਅੱਜ ਆਪਾਂ ਨਸ਼ਿਆਂ ਦੀ ਗੱਲ ਬਾਰੇ, ਤੁਹਾਡਾ ਤਾਂ ਸਾਰੇ ਪੰਜਾਬ ਹੀ ਨਹੀਂ, ਸਾਰੇ ਦੇਸ਼ਾਂ ਵਿੱਚ ਤੁਹਾਡੇ ਬਾਰੇ ਜਾਣਦੇ, ਅਤੇ ਨਸ਼ਿਆਂ ਦੇ ਉੱਪਰ ਹਟਾਉਣ ਦੇ ਲਈ ਨੌਜਵਾਨਾਂ ਨੂੰ ਕੱਢਣ ਦਲ 'ਚੋਂ ਬਹੁਤ ਕੰਮ ਕੀਤਾ। ਪਰ ਅੱਜ ਆਪਾਂ ਗੱਲ ਕਰੀਏ ਘਰੇਲੂ ਨੁਸਖਿਆਂ ਬਾਰੇ। ਘਰੇਲੂ ਜੋ ਸਵਾਣੀਆਂ ਨੇ, ਉਹ ਵੀ ਲੰਬਾ ਸਮਾਂ ਆਪਣੇ ਕਿਚਨ ਦੇ ਵਿੱਚ ਖੜ੍ਹੇ ਹੋ ਕੇ ਉਹਨੂੰ ਆਪਣਾ ਕੰਮ ਕਾਰ ਕਰਨਾ ਪੈਂਦਾ, ਰੋਟੀ ਲਾਉਣੀ ਪੈਂਦੀ ਹੈ, ਸਬਜ਼ੀ ਭਾਜੀ ਭਾਂਡਾ ਇੰਡਾ ਸਾਰਾ ਕਰਨਾ ਪੈਂਦਾ, ਹੈ ਨਾ। ਬਿਲਕੁਲ। ਅਤੇ ਉਹਨਾਂ ਦੀ ਕਮਰ ਦੀ ਪ੍ਰੋਬਲਮ ਆਉਂਦੀ ਆਮ ਤੌਰ 'ਤੇ, ਅਤੇ ਇਹਦੇ ਵਿੱਚ ਬਾਰੇ ਤੁਸੀਂ ਸੁਝਾਅ ਦਿਓ। ਦੇਖੋ, ਇਹਦੇ 'ਚ ਸਭ ਤੋਂ ਵੱਡਾ ਜਿਹੜਾ ਦੋਸ਼ ਹੈ ਉਹ ਸਾਡੀਆਂ ਮਾਤਾ ਭੈਣਾਂ ਦਾ। ਬਹੁਤ ਸਮਝਾਉਂਦੇ ਹਾਂ ਅਸੀਂ, ਹਮੇਸ਼ਾ ਕਹਿੰਦੇ ਰਹਿੰਦੇ ਹਾਂ ਵੀ ਬਾਸੀ ਖਾਣਾ ਨਹੀਂ ਖਾਣਾ, ਉਹ ਸਾਰੇ ਟੱਬਰ ਦਾ ਬਚਿਆ ਖਾਣਾ ਖਾਓ ਰਾਤ ਨੂੰ। ਬਿਲਕੁਲ, ਹੈ ਨਾ। ਤਾਂ ਉਹਨੇ ਬਾਸੀ ਖਾਣਾ ਜਿਹੜਾ ਖਾਣਾ, ਉਹਦੇ ਵਿੱਚ ਜਿਹੜੀ ਪ੍ਰੋਬਲਮ ਹੈ ਉਹ ਸ਼ਬਦਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ। ਹਾਂ, ਇਹ ਜ਼ਰੂਰ ਹੈ ਵੀ ਸਾਡੇ ਹਿੰਦੁਸਤਾਨ ਦੇ ਵਿੱਚ ਕੀ ਪੂਰੇ ਵਰਲਡ ਦੇ ਵਿੱਚ ਸਿਰਫ 365 ਦਿਨਾਂ 'ਚ ਇੱਕ ਦਿਨ ਹੈਗਾ ਜਿਸ ਦਿਨ ਅਸੀਂ ਬਾਸੀ ਖਾਣਾ ਖਾ ਸਕਦੇ ਹਾਂ, ਉਹ ਇੱਕੋ ਹੀ ਦਿਨ ਆ, ਉਹ ਸਭ ਨੂੰ ਪਤਾ। ਉਸ ਦਿਨ ਕੀ ਕੀ ਕਹਿੰਦੇ ਆਪਾਂ ਗੁਰਦੁਆਰਿਆਂ ਮੰਦਰਾਂ 'ਚ ਜਾਂਦੇ ਹਾਂ, ਉਸ ਦਿਨ ਬਾਸੜੀਆਂ ਬਣਾਉਣੇ, ਉਹ ਇੱਕ ਦਿਨ ਸਾਡੇ ਭਾਗਵਤ ਜੀ ਨੇ ਦਿੱਤਾ ਹੋਇਆ ਵੀ ਉਸ ਦਿਨ ਜਿਹੜਾ ਬਾਸੀ ਖਾਣਾ ਉਹ ਸਾਡੇ ਲਈ ਰਾਮਬਾਣ ਹੈ, ਬਾਕੀ ਕਿਸੇ ਦਿਨ ਵੀ ਅਸੀਂ ਬਾਸੀ ਖਾਣਾ ਖਾਂਦੇ ਹਾਂ ਉਹ ਜ਼ਹਿਰ ਆ। ਔਰ ਉਹਨਾਂ ਭੈਣਾਂ ਨੂੰ ਮੈਂ ਇੱਕ ਗੱਲ ਕਹੂੰਗਾ ਕਿ ਦੇਖੋ, ਇਹ ਕੰਮਾਂ ਤੋਂ ਤਾਂ ਅਸੀਂ ਬਾਜ ਆ ਨਹੀਂ ਸਕਦੇ, ਕਿਉਂਕਿ ਅਸੀਂ ਬਚਿਆ ਹੋਇਆ ਖਾਣਾ ਸੁੱਟ ਨਹੀਂ ਸਕਦੇ, ਔਰ ਸਾਨੂੰ ਅੰਨ ਸੁੱਟਣਾ ਵੀ ਨਹੀਂ ਚਾਹੀਦਾ, ਅਨਾਦਰ ਕਰਨਾ ਵੀ ਨਹੀਂ ਚਾਹੀਦਾ। ਪਰ ਉਹਦੇ ਲਈ ਇੱਕ ਸਭ ਤੋਂ ਵਧੀਆ ਚੀਜ਼ ਆ, ਉਹਨੂੰ ਅਪਣਾ ਲਓ। ਨੰਬਰ ਇੱਕ, ਜਿਹੜੀ ਇਲਾਇਚੀ ਆ, ਹਰੀ ਇਲਾਇਚੀ, ਛੋਟੀ ਜਿਹੀ ਇਲਾਇਚੀ ਹੁੰਦੀ ਆ, ਉਹਦਾ ਪਾਊਡਰ ਜਿਹੜਾ ਹੈਗਾ ਉਹ ਜ਼ਰੂਰ ਇੱਕ ਉਹਦਾ ਮਤਲਬ ਚੁਟਕੀ ਭਰ ਪਾਊਡਰ ਦਿਨ 'ਚ ਖਾਣਾ ਹੀ ਖਾਣਾ ਆਪਾਂ ਨੇ, ਕੋਈ ਵੀ ਟਾਈਮ ਖਾ ਲਓ, ਉਹਨੇ ਤੁਹਾਡੀ ਜਿਹੜੀ ਬਾਡੀ ਆ ਉਹਨੂੰ ਅੰਦਰੋਂ ਫਰੈਸ਼ ਕਰ ਦੇਣਾ। ਦੂਸਰੀ ਚੀਜ਼ ਆ, ਹਲਦੀ ਤੁਹਾਡੇ ਕਿਚਨ 'ਚ ਪਈ ਹੈ, ਤੁਸੀਂ ਕੌਲ ਕਰ ਦਿਓ, ਸਾਰੇ ਟੱਬਰ ਨੂੰ ਰੋਟੀ ਬਣਾ ਕੇ ਖਵਾ ਦਿਓਗੇ, ਸਭ ਨੂੰ ਚਾਹ ਬਣਾ ਕੇ ਪਿਲਾ ਦਿਓਗੇ। ਐਂ ਨਹੀਂ ਹੈ ਮਾੜੇ ਜਿਹਾ ਵੀ ਇੱਕ ਕੱਪ ਆਪਾਂ ਦੁੱਧ ਦਾ ਫਰਾਈ ਪੈਨ 'ਚ ਪਾ ਲਈਏ, ਉਹਦੇ 'ਚ ਇੱਕ ਚਮਚਾ ਹਲਦੀ ਪਾ ਕੇ ਉਹਨੂੰ ਚੰਗੀ ਤਰ੍ਹਾਂ ਉਬਾਲ ਕੇ ਪੀਣ ਜੋਗਾ ਠੰਡਾ ਕਰਕੇ ਆਪਾਂ ਸਿਪ ਕਰਕੇ ਪੀਂਦੇ ਰਹੀਏ, ਨਾਲੇ ਕੰਮ ਕਰਦੇ ਰਹੀਏ ਕਿਚਨ ਦਾ, ਅਤੇ ਤੁਸੀਂ ਦੇਖੋਗੇ ਕਮਰ ਦਾ ਦਰਦ, ਮਹੀਨੇ ਡੇਢ ਮਹੀਨਾ ਤੁਸੀਂ ਇੱਦਾਂ ਕਰਕੇ ਦੇਖ ਲਿਓ, ਕਮਰ ਦਾ ਦਰਦ ਵੀ ਬੰਦ ਹੋਊਗਾ, ਜਿਹੜਾ ਸਿਰ 'ਚ ਮਾਈਗ੍ਰੇਨ ਰਹਿੰਦਾ ਉਹ ਵੀ ਬੰਦ ਹੋਊਗਾ, ਅਤੇ ਨਾਲ ਨਾਲ ਤੁਸੀਂ ਇੱਕ ਤ੍ਰਿਫਲਾ ਚੂਰਨ ਮੰਗਾ ਕੇ ਰੱਖੋ। ਤ੍ਰਿਫਲਾ ਚੂਰਨ ਦੀ ਡੱਬੀ 150 ਰੁਪਏ ਦੀ ਮਿਲ ਜਾਂਦੀ ਹੈ, ਮਹੀਨਾ ਖਤਮ ਨਹੀਂ ਹੁੰਦੀ, ਉਹਦਾ ਅੱਧਾ ਕੁ ਚਮਚਾ ਜਦੋਂ ਮੌਕਾ ਲੱਗੇ ਗਰਮ ਪਾਣੀ ਨਾਲ ਪੀ ਲਓ, ਸਰੀਰ ਲੋਹੇ ਵਰਗਾ ਹੋ ਗਿਆ। ਘਰੇਲੂ ਨੁਸਖਿਆਂ ਦੇ ਜੇ ਆਪਾਂ ਗੱਲ ਕਰ ਰਹੇ ਹਾਂ, ਤਾਂ ਜੋੜਾਂ ਦਰਦ ਆਮ ਤੌਰ 'ਤੇ ਪੈਰਾਂ 'ਚੋਂ ਅੱਗ ਨਿਕਲਦੀ, ਇਹਦੇ ਬਾਰੇ ਥੋੜ੍ਹਾ ਜ਼ਰੂਰ ਜਾਣਨਾ ਪਾਓ ਸਾਨੂੰ। ਬਿਲਕੁਲ ਬਿਲਕੁਲ, ਜਿਹੜੇ ਲੋਕਾਂ ਦੇ ਪੈਰਾਂ 'ਚੋਂ ਅੱਗ ਨਿਕਲਦੀ ਹੈ ਉਹ ਦੋ ਤਿੰਨ ਤਰ੍ਹਾਂ ਦੇ ਲੋਕ ਹੁੰਦੇ ਆ, ਜਿਵੇਂ ਸ਼ੂਗਰ ਦੇ ਪੇਸ਼ੈਂਟ ਆ, ਉਹਨਾਂ ਦੇ ਪੈਰਾਂ 'ਚੋਂ ਬਹੁਤ ਅੱਗ ਨਿਕਲਦੀ ਹੈ, ਉਹਨਾਂ ਨੂੰ ਹਰ ਵਕਤ ਸੇਕ ਪੈਂਦਾ। ਰੀਜ਼ਨ ਕੀ ਆ, ਉਹ ਦਵਾਈ ਲਿਖ ਦਿੰਦਾ ਡਾਕਟਰ, ਹੁਣ 300 ਮਿਲੀਗ੍ਰਾਮ ਸ਼ੂਗਰ ਸੀ ਤੁਹਾਡੀ, 350 ਮਿਲੀਗ੍ਰਾਮ ਸ਼ੂਗਰ ਵਧੀ ਹੋਈ ਸੀ, ਤੁਸੀਂ ਚਲੇ ਗਏ ਡਾਕਟਰ ਕੋਲ, ਡਾਕਟਰ ਨੇ ਉਹਦੇ ਅਕੋਰਡਿੰਗ ਤੁਹਾਨੂੰ ਲਿਖਤਾ ਵੀ ਇੱਕ ਗੋਲੀ 1000 ਮਿਲੀਗ੍ਰਾਮ ਦੀ ਸਵੇਰੇ ਖਾਣੀ ਆ ਬਈ, ਇੱਕ ਗੋਲੀ 1000 ਮਿਲੀਗ੍ਰਾਮ ਦੀ ਸ਼ਾਮ ਨੂੰ ਖਾਣੀ, ਇੱਕ ਮਹੀਨਾ ਖਾਈ ਗਏ, ਸ਼ੂਗਰ ਆ ਗਈ ਤੁਹਾਡੀ 100 ਦੇ ਨੇੜੇ ਤੇੜੇ, 120 ਦੇ ਨੇੜੇ ਤੇੜੇ ਗੋਲੀ ਉਵੇਂ ਖਾਈ ਜਾਂਦੇ ਆ, ਕਿਉਂ ਜੇ ਡਾਕਟਰ ਕੋਲੇ ਪੁੱਛਣ ਜਾਵਾਂਗੇ 300 ਫੇਰ ਮੰਗੂ, 200 ਆ, ਉਹ ਨਹੀਂ ਦੇਣੀ। ਪਰ ਉਹ ਫਿਰ ਪੈਰਾਂ 'ਚੋਂ ਅੱਗ ਨਿਕਲੂ, ਅੱਖਾਂ 'ਚੋਂ ਅੱਗ ਨਿਕਲੂ, ਦੰਦ ਕਮਜ਼ੋਰ ਹੋਣਗੇ, ਨਿਗਾਹ ਕਮਜ਼ੋਰ ਹੋਊਗੀ, ਵਾਲ ਝੜਨ ਲੱਗ ਜਾਣਗੇ, ਫਿਰ ਕਿਤੇ ਦੁਖੀ ਦੁਖੀ ਹੋ ਗਏ, 6 ਮਹੀਨੇ ਬਾਅਦ ਫਿਰ ਡਾਕਟਰ ਕੋਲ ਪਹੁੰਚਦੇ ਆ ਵੀ ਡਾਕਟਰ ਸਾਹਿਬ ਤੁਸੀਂ ਦਵਾਈ ਲਿਖੀ ਸੀ, ਫਾਇਦਾ ਹੋਇਆ ਨਹੀਂ, ਮੈਂ ਤਾਂ ਫਿਰ ਮਰਨ ਵਾਲਾ। ਉਹ ਫਿਰ ਡਾਕਟਰ ਕਹਿੰਦਾ ਵੀ ਇਹਨੂੰ ਘਟਾ ਵੀ ਲੈਂਦਾ ਰਹਾ, ਇਹਨੂੰ ਅੱਧੀ ਅੱਧੀ ਕਰ ਲੈਂਦਾ, ਇੱਕ ਕਰ ਲੈਂਦਾ, ਮੈਨੂੰ ਫੋਨ ਕਰ ਲੈਂਦਾ, ਉਹ ਜੀ ਫਿਰ ਧਿਆਨ ਨਹੀਂ ਰਿਹਾ। ਤਾਂ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹਨਾਂ ਤੋਂ ਬਚੋ। ਹਾਂ, ਪਰ ਅਸੀਂ ਇਹਨਾਂ 'ਚੋਂ ਬਾਹਰ ਫਿਰ ਨਹੀਂ ਆ ਸਕਦੇ, ਇਹ ਵੀ ਮੈਂ ਦੱਸ ਦਿੰਦਾ, ਕਿਉਂਕਿ ਮੇਰਾ ਵੀ ਤਜਰਬਾ, ਮੈਂ ਇੱਕ ਕੈਂਪ ਦੇ ਵਿੱਚ 600 ਮਰੀਜ਼ ਨੂੰ ਦੇਖਿਆ ਹੋਇਆ ਡਾਕਟਰਾਂ ਦੇ ਨਾਲ, ਟੀਮ ਦੇ ਨਾਲ।
ਤੁਸੀਂ ਇਹ ਗੱਲਾਂ ਤੋਂ ਬਾਜ ਨਹੀਂ ਆਪਾਂ ਆ ਸਕਦੇ। ਡਾਕਟਰ ਦੀ ਫੀਸ ਵੀ ਬਚਾਉਣੀ ਆ, ਸਿਹਤ ਵੀ ਬਚਾਉਣੀ ਆ, ਸਭ ਕੁਝ ਦੇਖਣਾ, ਪਰ ਔਲੇ ਦਾ ਚੂਰਨ, ਔਲੇ ਦਾ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ, ਇੱਥੇ ਪੂਰਾ ਕਰੂੰਗੇ ਮੈਂ ਤੁਹਾਡੀ ਗੱਲ। ਇੱਥੇ ਕਹਾਵਤ ਪੂਰੀ ਹੁੰਦੀ ਹੈ ਵੀ ਜੇ ਤੁਸੀਂ ਔਲਿਆਂ ਦਾ ਚੂਰਨ ਇਕੱਲਾ ਘਰੇ ਲਿਆ ਕੇ ਰੱਖ ਲਓ, ਰੋਟੀ ਖਾਣ ਤੋਂ ਪਹਿਲਾਂ, ਰੋਟੀ ਖਾਣ ਤੋਂ ਪਹਿਲਾਂ ਸਵੇਰੇ ਵੀ, ਦੁਪਹਿਰੇ ਵੀ, ਰਾਤ ਨੂੰ ਵੀ, ਜਿਹੜੇ ਟਾਈਮ, ਦਿਨ 'ਚ ਇੱਕ ਵਾਰੀ ਲੈਣਾ ਜਦੋਂ ਤੁਹਾਨੂੰ ਠੀਕ ਲੱਗਦਾ, ਕੋਈ ਇਹਦਾ ਵਹਿਮ ਨਹੀਂ। ਸਵੇਰੇ 6 ਵਜੇ ਤੋਂ ਰਾਤ ਦੇ 6 ਵਜੇ ਤੱਕ, ਸੂਰਜ ਨਿਕਲਣ ਤੋਂ ਬਾਅਦ, ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਔਲੇ ਦਾ ਚੂਰਨ ਤੁਹਾਨੂੰ ਤੁਸੀਂ ਖਾਣਾ, ਉਹਨੂੰ ਗਲਾਸ 'ਚ ਭਿਉਂ ਕੇ ਰੱਖ ਦਿਉ। 40-45 ਮਿੰਟ ਬਾਅਦ, ਰੋਟੀ ਖਾਣ ਤੋਂ 40-45 ਮਿੰਟ ਬਾਅਦ, ਉਹ ਪਾਣੀ 'ਚ ਉਵੇਂ ਜਿਵੇਂ ਚਮਚੇ ਨਾਲ ਘੋਲ ਕੇ ਉਹਨੂੰ ਸਿਪ ਕਰ ਕਰਕੇ ਪੀਣਾ, ਗਟਕ ਗਟਕ ਕੇ ਨਹੀਂ ਪੀਣਾ। ਬਿਲਕੁਲ, ਤੁਸੀਂ ਥੋੜ੍ਹੇ ਦਿਨਾਂ 'ਚ ਦੇਖੋਗੇ ਤੁਹਾਡੀ ਬੋਡੀ ਦੇ ਅੰਦਰ ਬਲੱਡ ਵੀ ਸਾਫ਼ ਹੋਊਗਾ, ਹਾਂਜੀ, ਵੀਰਜ ਵੀ ਸਾਫ਼ ਹੋਊਗਾ, ਵੀਰਜ ਵਧੂਗਾ, ਕਿਉਂਕਿ ਵੀਰਜ ਔਰਤਾਂ ਦੇ ਵਿੱਚ ਵੀ ਹੈ ਅਤੇ ਮਰਦਾਂ ਵਿੱਚ ਵੀ ਹੈ। ਉਹਦੀ ਕੁਆਂਟਿਟੀ ਵਧੇਗੀ, ਉਹ ਸ਼ੀਤਲ ਹੋਏਗਾ, ਪਰ ਪੈਰਾਂ 'ਚੋਂ ਅੱਗ ਜਿਹੜੀ ਆ ਉਹ ਨਿਕਲਣੀ ਬੰਦ ਹੋ, ਪੈਰ ਜਲਣੇ ਬੰਦ ਹੋਣਗੇ, ਅੱਖਾਂ ਦੇ ਵਿੱਚ ਚਿਪ ਚਿਪਾਹਟ ਹੁੰਦੀ ਹੈ ਉਹ ਖਤਮ ਹੋ ਜਾਊਗੀ, ਔਰ ਜਿਹੜੀ ਰਾਤ ਨੂੰ ਨੀਂਦ ਨਹੀਂ ਆਉਂਦੀ, ਪਾਸੇ ਲਈ ਜਾਂਦੇ, ਢੂਹੀ ਟੁੱਟਦੀ ਰਹਿੰਦੀ ਹੈ, ਉਹ 'ਚ ਫਾਇਦਾ ਹੋਊਗਾ। ਪਰ ਇਹਦਾ ਕਿਉਂ ਵੀ ਗੋਇਲ ਸਾਹਿਬ ਨੇ ਦੱਸਤਾ ਸੀਗਾ ਆਂਵਲਾ ਖਾਣਾ, ਮੈਂ 4 ਦਿਨ ਖਾਧਾ ਕੁਛ ਬਣਿਆ ਤਾਂ ਹੈ, ਇਹਨੂੰ ਖਾਣਾ ਪਊਗਾ, 3-4 ਮਹੀਨੇ ਖਾਓ, ਉਦੋਂ ਬਾਅਦ ਤੁਸੀਂ ਦੇਖਿਓ। ਔਰ ਦੂਜੀ ਚੀਜ਼, ਇਹਦੇ ਵਿੱਚ ਇੱਕ ਚੀਜ਼ ਦਾ ਹੋਰ ਧਿਆਨ ਰੱਖਿਓ, ਜੇ ਤੁਹਾਨੂੰ ਕਬਜ਼ ਵੀ ਰਹਿੰਦੀ ਆ, ਮੰਨ ਲਓ ਕਬਜ਼ ਰਹਿੰਦੀ ਆ, ਤਾਂ ਆਂਵਲਾ ਬਿਲਕੁਲ ਨਹੀਂ ਲੈਣਾ, ਤੁਸੀਂ ਸਿਰਫ ਤ੍ਰਿਫਲਾ ਚੂਰਨ ਲੈਣਾ, ਕਿਉਂਕਿ ਉਹਦੇ ਵਿੱਚ ਆਂਵਲਾ ਵੀ ਆ, ਹਰੜ ਵੀ ਆ ਅਤੇ ਬਹੇੜਾ ਵੀ ਆ, 3 ਚੀਜ਼ਾਂ ਨੇ ਉਹਦੇ ਵਿੱਚ, ਔਰ 3 ਚੀਜ਼ਾਂ ਐਸੀਆਂ ਨੇ, ਵਾਤ, ਪਿੱਤ, ਕਫ, 3 ਦੋਸ਼ਾਂ ਨੂੰ ਕੰਟਰੋਲ ਕਰ ਲੈਂਦੀਆਂ ਨੇ, ਬਹੁਤ ਸਾਰੀਆਂ ਬਿਮਾਰੀਆਂ 'ਚ ਤੁਹਾਨੂੰ ਫਾਇਦਾ ਕਰੂਗਾ। ਤ੍ਰਿਫਲਾ ਚੂਰਨ ਨੂੰ ਆਪਦਾ ਦੋਸਤ ਬਣਾ ਲਓ, ਤ੍ਰਿਫਲਾ ਦਾ ਜੂਸ ਨਹੀਂ ਲੈਣਾ, ਬਣੀਆਂ ਬਣਾਈਆਂ ਰੈਡੀਮੇਡ ਚੀਜ਼ਾਂ ਦੇ ਚੱਕਰ 'ਚ ਨਹੀਂ ਪੈਣਾ, ਉਹਦਾ ਇਕੱਲਾ ਚੂਰਨ ਮੰਗਾ ਲਓ, ਚੂਰਨ ਥੋੜ੍ਹਾ ਜਿਹਾ ਪਾਣੀ 'ਚ ਭਿਉਂ ਕੇ ਰੱਖ ਦਿਉ, 1-1.5 ਘੰਟੇ 'ਚ ਬਹੁਤ ਵਧੀਆ ਬਣ ਜਾਂਦਾ ਉਹ, ਉਹਨੂੰ ਥੋੜ੍ਹਾ ਜਿਹਾ ਚਮਚੇ ਨਾਲ ਹਿਲਾਓ, ਉਦੋਂ ਬਾਅਦ ਪੀ ਲਓ ਸਿਪ ਕਰ ਕਰਕੇ। ਮੈਂ ਤੁਹਾਨੂੰ ਬੰਦਿਸ਼ ਨਹੀਂ ਕਰਦਾ, ਮੈਂ ਤੁਹਾਨੂੰ ਇਹ ਜ਼ਰੂਰ ਕਹੂੰਗਾ ਕਿ ਸੂਰਜ ਚੜ੍ਹਨ ਤੋਂ ਬਾਅਦ, ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਉਹ ਲੈਣਾ, ਟਾਈਮ ਕੋਈ ਵੀ ਹੋਵੇ ਜਿਹੜਾ ਤੁਹਾਨੂੰ ਸੂਟੇਬਲ ਕਰਦਾ, ਉਸ ਟਾਈਮ ਉਹਨੂੰ ਲਓ। ਸਵਾਜ, ਅੱਜ ਕੱਲ੍ਹ ਬੱਚਿਆਂ ਦੇ ਨਿਗ੍ਹਾ ਦੀ ਬੜੀ ਵੱਡੀ ਪ੍ਰੋਬਲਮ ਆਈ ਹੈ, ਬੱਚਿਆਂ ਨੂੰ ਛੋਟੀ ਉਮਰ ਦੇ ਵਿੱਚ ਐਨਕਾਂ ਲੱਗ ਜਾਂਦੀਆਂ, ਕਿ ਇਹ ਲੇਟੈਸਟ ਟੈਕਨੋਲੋਜੀ ਜਿਹੜੀ ਅੱਜ ਆਪਾਂ ਮੋਬਾਈਲ ਦੇ ਯੁੱਗ 'ਚ ਬੱਚੇ ਲੱਗੇ ਰਹਿੰਦੇ ਦਿਨ ਰਾਤ ਗੇਮਸ ਖੇਡਦੇ ਨੇ, ਕਿ ਉਹੀ ਕਾਰਨ ਆ ਜਾਂ ਤੋਂ ਕਿਵੇਂ ਬਚਿਆ ਜਾ ਸਕਦਾ ਬੱਚਿਆਂ ਨੂੰ, ਖਾਸ ਕਰਕੇ ਪੇਰੈਂਟਸ ਨੂੰ ਇਹ ਜ਼ਰੂਰ ਚਾਨਣਾ ਪਊਗਾ। ਦੇਖੋ, ਜਿਹੜੀ ਨਿਊ ਟੈਕਨੋਲੋਜੀ ਆ, ਮੰਨ ਲਓ ਮੋਬਾਈਲ ਆ, ਲੈਪਟੋਪ ਆ, ਜਾਂ ਹੋਰ ਇਹ ਚੀਜ਼ਾਂ ਨੇ, ਇਹਨਾਂ ਦੀਆਂ ਰੇਜ਼ ਜਿਹੜੀਆਂ ਨੇ ਉਹ ਨੁਕਸਾਨ ਤਾਂ ਕਰਦੀਆਂ ਇਹਨੇ ਅੱਖਾਂ ਨੂੰ, ਪਰ ਇਹ ਆਪਾਂ ਨੂੰ ਇਹ ਜਿਹੜੀ ਐਨਕ ਲੱਗਦੀ ਸੀ, ਇਹ ਪਹਿਲਾਂ ਵੀ ਲੱਗਦੀ ਸੀ, ਸਾਡੇ ਬਜ਼ੁਰਗਾਂ ਦੇ ਟਾਈਮ 'ਚ ਵੀ ਬੱਚਿਆਂ ਨੂੰ ਐਨਕ ਲੱਗਦੀ ਸੀ। ਇਹਦੇ ਇਹ ਕੀ ਪ੍ਰੋਬਲਮ ਆ, ਮੈਂ ਤੁਹਾਨੂੰ ਦੱਸਦਾ, ਇਹ ਬ੍ਰੇਨ ਦੇ ਅੰਦਰ ਵੀਕਨੈਸ ਆ ਜਾਂਦੀ ਆ। ਉਹਦੇ ਵਾਸਤੇ ਇੱਕ ਸਭ ਤੋਂ ਵਧੀਆ ਆਯੁਰਵੈਦਿਕ ਸਿਸਟਮ ਦੇ ਵਿੱਚ ਇੱਕ ਬਹੁਤ ਗੁੱਡ ਚੀਜ਼ ਦਿੱਤੀ ਗਈ ਹੈ, ਨੋਟ ਕਰ ਲਿਓ, ਦੁਬਾਰਾ ਸੁਣ ਲਿਓ ਬੇਸ਼ੱਕ ਵੀਡੀਓ, ਸਪਤਾ ਅੰਮ੍ਰਿਤ ਲੋ। ਸਪਤਾ ਅੰਮ੍ਰਿਤ ਲੋ ਇਹ ਛੋਟੀ ਜਿਹੀ ਗੋਲੀ ਹੁੰਦੀ ਆ, ਇੱਕ ਗੋਲੀ ਰੋਜ਼ ਖਾਣੀ, ਛੋਟਾ ਬੱਚਾ ਉਹਨੂੰ ਇੱਕ ਦੇ ਦਿਉ, ਵੱਡਾ ਉਹਨੂੰ ਇੱਕ ਸਵੇਰੇ ਸ਼ਾਮ ਦੇ ਸਕਦੇ ਹਾਂ। ਇੱਕ ਬ੍ਰਹਮੀ ਬੱਟੀ, ਬ੍ਰਹਮੀ ਬੱਟੀ ਜਿਹੜੀ ਆ, ਬ੍ਰਹਮੀ ਦੀ ਗੋਲੀ ਹੁੰਦੀ ਆ, ਇਹ ਵੀ ਇੱਕ ਗੋਲੀ ਆਪਾਂ ਲੈਣੀ ਆ ਰੋਜ਼। ਇਹ ਦੋ ਚੀਜ਼ਾਂ ਬੱਚੇ ਨੂੰ ਦੇਣੀਆਂ ਸ਼ੁਰੂ ਕਰ ਦਿਉ। ਅੱਖਾਂ ਉਹਨੂੰ ਕਹੋ ਬੇਟਾ ਠੰਡੇ ਪਾਣੀ ਨਾਲ ਜ਼ਰੂਰ ਧੋਣੀਆਂ ਨੇ ਸਵੇਰੇ ਸਵੇਰੇ। ਔਰ ਜੇ ਜਿਹਦੇ ਜਿਹੜੇ ਬੱਚੇ ਦੀ ਉਮਰ ਮੰਨ ਲਓ, ਇਹ ਮੰਨ ਕੇ ਚੱਲਿਓ ਵੀ 11-12 ਸਾਲ ਤੋਂ ਥੱਲੇ ਆ, ਉਹਦੀ ਐਨਕ ਅਗਰ ਲੱਗੀ ਹੋਈ ਆ ਉੱਤਰ ਜੂਗੀ, ਜਿਹੜੀ ਮੇਰੇ ਵਰਗੀ ਉਮਰ ਦੇ ਵਿੱਚ ਐਨਕ ਲੱਗੀ ਹੋਈ ਆ, ਇਹਦੀ ਨਿਗ੍ਹਾ ਉੱਥੇ ਹੀ ਸਟਿਲ ਕਰ ਜਾਂਦੀ ਹੈ ਸਪਤਾ ਅੰਮ੍ਰਿਤ ਲੋਹ ਖਾਣ ਨਾਲ। ਇਹ ਇੱਕ ਇਸ ਤਰ੍ਹਾਂ ਦੀ ਗੋਲੀ ਹੈ, ਨਾ ਇਹਦਾ ਕੋਈ ਨੁਕਸਾਨ ਹੈ, ਫਾਇਦਾ ਹੀ ਫਾਇਦਾ ਹੋਣਾ। ਔਰ ਇੱਕ ਇਹਦੇ ਲਈ ਬਹੁਤ ਵਧੀਆ ਚੀਜ਼ ਬਣਾਈ ਹੈ, ਵੈਦਵਾਨ ਕੰਪਨੀ ਨੇ ਉਹ ਬਣਾਈ ਹੈ, ਨਾਭੀ ਟੱਚ ਤੇਲ। ਧੁੰਨੀ ਦੇ ਵਿੱਚ ਤੇਲ ਲਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਚਾਹੇ ਉਹ ਛੋਟਾ ਬੱਚਾ, 1 ਦਿਨ ਦੇ ਬੱਚੇ ਤੋਂ ਲੈ ਕੇ 100 ਸਾਲ ਦੇ ਬਜ਼ੁਰਗ ਤੱਕ, ਧੁੰਨੀ ਦੇ ਵਿੱਚ ਤੇਲ ਦੇਣ ਦਾ ਮਤਲਬ ਹੈ ਕਿ ਅਸੀਂ ਮਸ਼ੀਨ ਨੂੰ ਤੇਲ ਦੇ ਰਹੇ ਹਾਂ ਜਿਹਦੇ ਪੁਰਜੇ ਕਦੇ ਖਰਾਬ ਨਹੀਂ ਹੋਣ ਦਿੰਦੀ ਉਹ। ਔਰ ਅਸੀਂ ਜਦੋਂ ਮਾਂ ਦੇ ਪੇਟ 'ਚ ਹੁੰਦੇ ਹਾਂ ਉੱਥੋਂ ਹੀ ਲੈਂਦੇ ਹਾਂ ਸਾਰਾ ਕੁਛ ਖੁਰਾਕ, ਜਦੋਂ ਮਾਂ ਦੇ ਪੇਟ 'ਚੋਂ ਬੱਚਾ ਜਨਮ ਲੈਂਦਾ ਉਹ ਨਾੜੂਆ ਕੱਟ ਦਿੱਤਾ ਜਾਂਦਾ, ਫਿਰ ਉਹ ਖੁਰਾਕ ਮੂੰਹ ਦੇ ਰਸਤੇ ਲੈਂਦਾ, ਔਰ ਉਹ ਨਾੜੂਆ ਟੁੱਟ ਕੇ ਝੜ ਜਾਂਦਾ, ਅਸੀਂ ਉਹਨੂੰ ਕਦੇ ਦੇਖਦੇ ਵੀ ਨਹੀਂ, ਧਿਆਨ ਵੀ ਨਹੀਂ ਦਿੰਦੇ, ਤਾਂ ਉਹਦੇ ਵਿੱਚ ਤੇਲ ਲਾਉਣਾ ਬਹੁਤ ਜ਼ਰੂਰੀ ਹੈ। www.nabhitouch.com ਇਹ ਤੁਸੀਂ ਸਾਈਟ 'ਤੇ ਜਾ ਕੇ ਵੀ ਇਹਨੂੰ ਮੰਗਾ ਸਕਦੇ ਹੋ, ਇਹ ਤੁਹਾਨੂੰ ਮਿਲ ਜੂਗਾ। ਇਹ ਤੇਲ ਆਪਣਾ ਪੂਰੀ ਫੈਮਿਲੀ ਦੇ ਵਿੱਚ ਯੂਜ਼ ਕਰਨਾ, ਦਿਨ 'ਚ ਇੱਕ ਵਾਰੀ ਲਾਉਣਾ, ਅਤੇ ਇਹਦੇ ਨਾਲ ਵੀ ਐਨਕ ਐਨਕ ਉੱਤਰ ਜਾਂਦੀ ਹੈ। ਜਿਹੜੇ ਛੋਟੇ ਬੱਚੇ ਆ ਔਰ ਜਿਹੜੇ ਵੱਡੇ ਆ ਸਾਡੀ ਉਮਰ ਦੇ, ਉਹਨਾਂ ਦੀ ਐਨਕ ਦਾ ਜਿਹੜਾ ਨੰਬਰ ਹੈ ਉਹ ਉੱਥੇ ਹੀ ਸਟਿਲ ਕਰ ਜਾਂਦਾ, ਇਹਦਾ ਬਹੁਤ ਧਿਆਨ ਰੱਖਿਓ। ਸੋ ਜੀ, ਬੱਚਿਆਂ ਆਪਣੇ ਜੇ ਬੱਚਿਆਂ ਦੀ ਗੱਲ ਆਪਾਂ ਕਰ ਲਈ, ਹੁਣ ਔਰਤਾਂ ਦੀ ਗੱਲ ਕਰ ਲਈ, ਅਤੇ ਆਪਾਂ ਜਿਹੜਾ ਬੀਟ ਗਰਾਸਸ ਦੀ ਜਿਹਨੂੰ ਕੈਂਸਰ ਦਾ ਕਾਰਕ ਬਣਾਇਆ ਜਾਂਦਾ ਨਾ, ਜਾਂ ਐਲੋਵੀਰਾ, ਇਹਦੇ ਮਾਮਲੇ 'ਚ ਥੋੜ੍ਹਾ ਡਿਸਕਸ ਜ਼ਰੂਰ ਕਰ ਲਈਏ ਆਪਾਂ, ਚੱਲਣਾ ਪਈਏ ਤਾਂ। ਬਿਲਕੁਲ ਜੀ, ਜਿਹੜਾ ਵੀਟ ਗਰਾਸ ਹੋ ਗਿਆ, ਐਲੋਵੀਰਾ ਹੋ ਗਿਆ, ਇਹ ਨੋਰਮਲ ਕਾਮਨ ਚੀਜ਼ਾਂ ਨੇ, ਆਪਣੇ ਘਰਾਂ 'ਚ ਨੇ, ਆਪਣੇ ਆਸ ਪਾਸ ਨੇ।
मैं तुहानू एक छोटी जी गल शेयर करदा प्रदीप जी कि एक ना साडे कोले पेशेंट आया सीगा, मैं इदां ही बैठा सीगा ऑफिस च डॉक्टर साहब दे नाल बैठा, तो वह कैंसर का पेशेंट सीगा, उन्हूं कैंसर डिटेक्ट हो गया ग्रेन मार्केट दे विच, उहदी दुकान है 26 सैक्टर दे विच मेहता जी करके उन्हां दा हैगा, बहुत गुड परसन आ, कदे किसी ने नंबर लैणा लै लिओ, बेशक वह बंदा एदा वधिया तुहानू हर गल एक्सप्लेन करेगा। उन्हें आके क्या कहता जी मैं इदा इदा करके भी कैंसर की प्रॉब्लम है भी की मतलब तुसी रिकमेंड कर दो, असी जी उन्होंने एक तो काली हल्दी उदा पाउडर रिकमेंड किया, असी उन्होंने बीट ग्रास रिकमेंड किया, गल सुन वाली इंट्रस्टड गल है, इंट्रस्टिंग गल है, असी उन्होंने बीट ग्रास भी रिकमेंड किया, तो वह साड़िया गल् सुनता रहा बैठ के आराम सुन के चला गया, कहना जी ठीक है गोयल साहब मैं फिर मिलूंगा थोनों, तो चला गया, फीस उन्हें देती। उस तो बाद की होया वो मेरे को हूँ पिछे या थोड़े दिन पिछे आया साहब जी, उन्हें मतलब डॉक्टर ने उन्होंने मना किया होया भी कदे भी कुछ हो सकता है, और जो हम मेरे को 16 की गल है, 16 17 च मिले मैं, तो अज तुम इमेजिन करो किन्ने साल हो गए है ना, अज भी वह बंदा तंदुरुस्त फिट, उसका वीडियो देवे थानू बनाया, तो अज भी तंदुरुस्त फिट, और उन्हें की करया जी उसकी जमीन सी देहरादून 33 किले जमीन सी, 33 किले कहनी सौखी है, उन्हें पूरी दी पूरी जमीन दे विच ऑरगैनिक वीट ग्रास दा प्लांट फार्म हाउस बनाता। वो कहिंदा सर मैंने जो तुहाडी गल सुनी मैं जाके सारा सर्च किया, होर चार विद्वानां नूं मिलिया, मैनू पता लग्या भी अगर कोई कैंसर की बीमारी तो चीज़ बचा सकती है काली हल्दी और ये बीट ग्रास ही बचा सकता है, और कहिंदा जी मैं युद्ध कर लिया इहदे नाल, जमीन उहदे लेखे ही लाती, और कहिंदा जी अज मैं करोड़ां बंदिआं नूं इह दिंदा सप्लाई करदा, और कहिंदा जी मेरा इन्ना वधिया चीज़ आ उह मैं तुहानूं दिखाउणा, एक डब्बा दे के गया मैनूं भी हुण थोड़े दिन पहलां, उन्हें बनाया है, मैं कदी नहीं कहिंदा मेरा बनाया, वो एक साडा कॉमन मैन ने ये चीज़ हिस्टरी बना दी कि मतलब अज मैं भी उन्होंने कहा भी सानू भेज यार असं अपने पेशेंटा नूं दवांगे, मतलब बीट ग्रास जिहड़ा हैगा और काली हल्दी जिहड़ी हैगी आ इहदे बारे तुसीं पूरी जानकारी लैनी आ, और पंजाब साडा जिहड़ा हैगा वह कैंसर की राजधानी बन चुक्या, बहुत ध्यान रखो जिहड़ी मैं गल कह रहा ये स्वाधी चुटकी वाली गल है, भी करोड़ों रुपया खर्च तो एक साध ने स्वाधी चुटकी दिती मरीज ठीक हो गया, ये स्वाधी चुटकी वाली गल है, मेरा नंबर नोट कर लो 99 150 72 372, ये नंबर पर कॉल कर लियो, वट्सएप कर दियो, किसी के घर कोई भी कैंसर का मरीज है चाहे ब्रेस्ट कैंसर का मरीज है मेरी सलाह ले लियो, कई बार सलाह ही तार दी आप, और ये बिल्कुल चुटकी भर चीज़ा है जी मैं तुम्हें दसूँगा, वो सू इन्नी हैल्प मिलेगी ना, तुम विश्वास करो इन्नी हैल्प मिलेगी, तुम कहो कि हाँ जी वाकई ये चीज़ा सू हैल्प कर सकते हैं। सवाल जी गर्मी का सीजन है ये अपना जूस का रूटीन है गन्ने का रस या डिब्बा वाले जूस ही पीना चाहिए, जो फ्रूट की गल कर लिए नारियल का फ्रूट लैके जूस पीना चाहिए ज डिब्बा वाले पीना चाहिए, ये तो चलो ये बहुत वड्डा प्रदीप जी क्वेश्चन भी है और सुधार करन दी गल है, जिहड़े लोकी मान लो बंद पैक फूड कोई भी है चाहे वह बर्गर पीजा चाहे वह कोल्ड ड्रिंक है कोई चाहे वह कोई किसी बंद बोतल दे विच दुध मिल रहा है, कोई भी कंपनी दे रही है कोई चाहे इंडिया की 100 साल पुरानी कंपनी दे रही है वह भी कोई यह जी चीज़ नहीं दे सकती तुहानू जिहड़ी प्योर होवे पैक फूड दे विच, उहनू देना वो दी मजबूरी है कि उहदे विच कोई ना कोई प्रिजर्वेटिव पाऊगी तो वह कुछ दिन टिकेगा, जिहड़ा बंद थैली च दुध मिलता वह भी तुहानू उदां ही मिलेगा, लेकिन एक चीज़ मैं तुहानू दसदा सब तो वधिया चीज़ जे तुहानू घरे जां आस पास पड़ोस च बकरी का दुध मिलता तो हफ्ते च एक दो बारी बकरी का दुध जरूर पिया करो, बई मैं तो मंगाना मैं तो पीना भी हाँ तो ये जरूर पिया करो, ये की होंगे कि बहुत बीमारियों तो तुहानू छुटकारा मिलता। दूजी गल तुसी जिहड़ी मैनू पुछी है भी जिवें हुण मान लो नारियल अजकल बोतलों च आ गया रियल रियल नारियल जूस बना के बोतल वो लिखण नाल रियल नहीं हुंदा जी, जां फ्रूट लैके उहदा ही करना हाँ वो लिखण नाल रियल फ्रूट नहीं हुंदा, डब्बे च बंद हो गया उह च फ्लेवर है है उहदे विच कई वारी पल्प भी तुहानू टेस्ट कराणगे भी देखो जी विच बिल्कुल संतरे दा पल्प भी आ रहा पर उह सब कुछ देखो गलत है गलत है, आपां अखां मीच के करी जाइए पर 2 मिनट कढणे आ तुसीं यह जहा कोई जगह नहीं है जिथे जूस की रेहड़ी वाला नहीं खड़ा, तुम बस इन्ना की काम करना भी फटाफट लैके कोल्ड ड्रिंक पीना है बस इन्ना टाइम हो गया उन्ना उन्ना का टाइम तुम फालतू लगना 2 मिनट रेहड़ी वाले कहना भी यार जूस कढ़ दे
ਉਹਨੇ ਕੱਢ ਕੇ ਤੁਹਾਨੂੰ ਫਰੈਸ਼ ਜੂਸ ਪਿਲਾਉਣਾ ਔਰ ਤੁਹਾਡਾ ਉਹ ਫਰੈਸ਼ ਜੂਸ ਤੁਹਾਡੇ ਸਰੀਰ ਨੂੰ ਲੱਗਣਾ ਔਰ ਜੂਸ ਪੀਣ ਦਾ ਜਿਹੜਾ ਟਾਈਮ ਹੈ ਉਹ ਮੈਂ ਤੁਹਾਨੂੰ ਦੱਸ ਦਿੰਦਾ 11 ਵਜੇ ਤੋਂ ਲੈ ਕੇ 4 ਵਜੇ ਤੱਕ ਤੁਸੀਂ ਜੂਸ ਜਿੱਦਾਂ ਮਰਜ਼ੀ ਪੀਓ ਫਰੈਸ਼ ਜੂਸ ਤੁਹਾਨੂੰ ਫਾਇਦਾ ਕਰੂਗਾ ਔਰ ਜੇ ਤੁਸੀਂ ਲੱਸੀ ਮੱਠੇ ਦੇ ਸ਼ੌਕੀਨ ਹੋ ਤਾਂ ਲੱਸੀ ਜਾਂ ਮੱਠਾ ਜਿਹੜਾ ਪੀਣਾ ਉਹ 11 ਵਜੇ ਤੋਂ ਪਹਿਲਾਂ ਸਵੇਰੇ 6 ਵਜੇ ਤੋਂ ਬਾਅਦ ਜਿੰਨਾ ਜੀ ਕਰਦਾ ਉਨਾ ਪੀਓ ਰਾਤ ਨੂੰ ਚਾਟੀ 'ਚ ਪਾ ਕੇ ਰੱਖੋ ਸੋ ਅੱਜ ਦੁੱਧ ਦਾ ਸਮਾਂ ਦੱਸੋ ਦੁੱਧ ਬਾਰੇ ਬੜੀ ਕਨਫਿਊਜ਼ਨ ਆ ਲੋਕਾਂ ਨੂੰ ਵੀ ਕਿਸ ਟਾਈਮ ਪੀਣਾ ਚਾਹੀਦਾ ਐਗਜੈਕਟ ਟਾਈਮ ਹੈ ਤਾਂ ਕੋਈ ਜਾਂ ਸਵੇਰ ਵੇਲੇ ਖਰਾਬ ਕਰਦਾ ਰਾਤ ਵੇਲੇ ਜ਼ਿਆਦਾਤਰ ਨਹੀਂ ਪੀਣਾ ਚਾਹੀਦਾ ਕਦੋਂ ਪੀਣਾ ਚਾਹੀਦਾ ਜਿਹੜੇ ਸਾਡੇ ਹਿੰਦੁਸਤਾਨੀ ਹਿੰਦੁਸਤਾਨੀਆਂ ਵਾਸਤੇ ਦੁੱਧ ਪੀਣ ਦਾ ਸਮਾਂ ਰਾਤ ਦਾ ਹੀ ਹੈ ਓਕੇ ਇਹ ਰਾਤ ਨੂੰ ਜਿਹੜਾ ਹੈਗਾ ਦੁੱਧ ਪੀ ਕੇ ਸੌਣ ਵੇਲੇ ਲੋਕਾਂ ਨੂੰ ਪੀਣਾ ਚਾਹੀਦਾ ਔਰ ਉਹਦਾ ਬਹੁਤ ਫਾਇਦਾ ਹੁੰਦਾ ਜੇ ਅਸੀਂ ਸਵੇਰੇ ਦੁੱਧ ਪੀਂਦੇ ਹਾਂ ਉਹਦਾ ਨੁਕਸਾਨ ਹੋਊਗਾ ਦੁਪਹਿਰੇ ਦੁੱਧ ਪੀਂਦੇ ਹਾਂ ਸਾਨੂੰ ਉਹ ਫਾਇਦਾ ਨਹੀਂ ਦੇਵੇਗਾ ਰਾਤ ਦਾ ਦੁੱਧ ਪੀਤਾ ਹੋਇਆ ਸਾਨੂੰ ਬਹੁਤ ਫਾਇਦੇ ਦਿੰਦਾ ਔਰ ਜਿਹੜਾ ਸਵੇਰੇ ਤੁਸੀਂ ਮੱਠਾ ਅਤੇ ਲੱਸੀ ਪੀਓਗੇ ਉਹਦੇ ਨਾਲ ਤੁਹਾਨੂੰ ਬਹੁਤ ਫਾਇਦਾ ਹੋਊਗਾ ਔਰ ਕੋਸ਼ਿਸ਼ ਕਰੋ ਘਰ ਦੇ ਵਿੱਚ ਫਰਿੱਜ ਰੱਖਿਆ ਨਾ ਉਹਦੇ ਨੇੜੇ ਇੱਕ ਛੋਟਾ ਜਿਹਾ ਘੜਾ ਵੀ ਰੱਖ ਲਓ ਲਿਆ ਸੋਹਣੀ ਜੀ ਵਧੀਆ ਚੀਜ਼ ਬਣਾਓ ਘੜੇ ਦੇ ਉੱਤੇ ਪੇਂਟਿੰਗ ਕਰਾ ਲਓ ਹੈ ਨਾ ਉਹਦੇ ਥੱਲੇ ਅੱਜ ਕੱਲ੍ਹ ਤਾਂ ਟੂਟੀ ਵੀ ਲੱਗਦੀ ਆ ਟੂਟੀ ਲਾ ਲਓ ਜਦੋਂ ਵੀ ਤੁਹਾਡਾ ਮਨ ਕਰੇ ਜਿਵੇਂ ਅਸੀਂ ਫਰਿੱਜ ਦੇ ਵਿੱਚ ਫਸਾ ਕੇ ਗਲਾਸ ਪਾਣੀ ਕੱਢਦੇ ਹੋਵੇ ਘੜੇ 'ਚ ਟੂਟੀ 'ਚੋਂ ਪਾਣੀ ਪੀ ਕੇ ਤੁਸੀਂ ਥੋੜ੍ਹੇ ਦਿਨ ਪੀਓਗੇ ਤੁਸੀਂ ਫਰਿੱਜ ਭੁੱਲ ਜਾਓਗੇ ਗੱਲ ਗਰੰਟਡ ਆ ਮੇਰੇ ਘਰੇ ਜ਼ਰੂਰ ਰੱਖਿਆ ਹੋਇਆ ਇਹ ਤੁਸੀਂ ਜ਼ਰੂਰ ਰੱਖੋ ਘੜੇ ਦਾ ਪਾਣੀ ਜਿਹੜਾ ਹੈਗਾ ਉਹ ਤੁਹਾਨੂੰ ਫਾਇਦਾ ਕਰੂਗਾ ਜੂਸ ਜਿਹੜਾ ਪੀਣਾ ਕਢਵਾ ਕੇ ਰੇਹੜੀ ਤੋਂ ਪੀਓ ਔਰ ਇੱਕ ਗੰਨੇ ਦਾ ਜੂਸ ਜਿਹੜਾ ਹੈਗਾ ਜੀ ਜਦੋਂ ਮੈਂ ਕਿਸੇ ਮਰੀਜ਼ ਨੂੰ ਪੁੱਛਦਾ ਨਾ ਮੇਰੇ ਕੋਲ ਆਏ ਹੋਏ ਨੂੰ ਵੀ ਗੰਨੇ ਦਾ ਜੂਸ ਪੀਤੇ ਨੂੰ ਕਿੰਨੇ ਦਿਨ ਹੋ ਗਏ ਉਹ ਕਹਿੰਦਾ ਯਾਦ ਨਹੀਂ ਜਦਕਿ ਰੋਜ਼ ਇੱਕ ਗਲਾਸ ਗੰਨੇ ਦਾ ਜੂਸ ਪੀਣਾ ਚਾਹੀਦਾ ਅੱਜ ਦਾ ਵਕਤ ਐਸਾ ਕਿ ਤੁਹਾਨੂੰ ਡੇਲੀ ਮਿਲਦਾ ਹੋ ਰੇਹੜੀਆਂ ਵਾਲੇ ਤੁਹਾਡੇ ਘਰ ਘਰ ਫਿਰਦੇ ਆ ਲੈ ਕੇ ਉਹ ਅੰਮ੍ਰਿਤ ਹੈ ਤੁਹਾਡੇ ਵਾਸਤੇ ਔਰ ਜ਼ਿੰਦਗੀ ਨੂੰ ਵਧਾਉਣ ਵਾਸਤੇ ਉਸ ਤੋਂ ਬੜੀ ਕੋਈ ਚੀਜ਼ ਨਹੀਂ ਹੈਗੀ ਉਹ ਜ਼ਰੂਰ ਲਿਆ ਕਰੋ ਜੂਸ ਜਿਹੜੇ ਨੇ ਇੱਦਾਂ ਦੇ ਪੀਓ ਜੇ ਬਹੁਤਾ ਦਿਲ ਕਰਦਾ ਬਹੁਤ ਜ਼ਿਆਦਾ ਤੁਹਾਨੂੰ ਲੱਗਦਾ ਆਪਣੇ ਆਪ ਨੂੰ ਬਚਾਉਣਾ ਤਾਂ ਇੱਕ ਗਲਾਸ ਨਿੰਬੂ ਪਾਣੀ ਉਹਦੇ ਵਿੱਚ ਨਮਕ ਨਹੀਂ ਪਾਉਣਾ ਮਿੱਠਾ ਨਹੀਂ ਪਾਉਣਾ ਸਿਰਫ ਪਾਣੀ ਲੈਣਾ ਇੱਕ ਨਿੰਬੂ ਨਿਚੋੜਨਾ ਚੰਗੀ ਤਰ੍ਹਾਂ ਪਾਣੀ ਪੀ ਲੈਣਾ ਹੋਰ ਕੋਈ ਕੰਮ ਨਹੀਂ ਕਰਨਾ 2-3 ਨਿੰਬੂ ਰੋਜ਼ ਪੀ ਸਕਦੇ ਹੋ 2-3 ਪੀਓ ਤਾਂ ਤੁਹਾਨੂੰ ਜਿਹੜੀ ਤੰਦਰੁਸਤੀ ਔਰ ਸਿਹਤ ਦਾ ਨਜ਼ਾਰਾ ਆਊਗਾ ਉਹ ਤੁਸੀਂ ਸੋਚ ਵੀ ਨਹੀਂ ਸਕਦੇ ਵੱਧ ਤੋਂ ਵੱਧ ਤੁਸੀਂ ਜਿਹੜਾ ਹੈਗਾ ਸ਼ਹਿਦ ਉਹ 'ਚ ਮਾੜਾ ਮੋਟਾ ਪਾ ਸਕਦੇ ਹੋ ਕੋਸ਼ਿਸ਼ ਕਰੋ ਕਿ ਉਹਨੂੰ ਇਕੱਲਾ ਹੀ ਲਓ ਬਿਲਕੁਲ ਕੋਈ ਇੱਕ ਅਹਿਮ ਸਵਾਲ ਸੁਭਾਸ਼ ਗੋਇਲ ਜੀ ਤੁਹਾਡੇ ਨਾਲ ਵੀ ਜਦੋਂ ਗਰਭਵਤੀ ਔਰਤ ਹੈ ਉਹਦਾ ਰੂਟੀਨ 'ਚ ਉਹਦਾ ਜਿਹੜਾ ਹਸਬੈਂਡ ਆ ਉਹ ਸ਼ਰਾਬ ਜ਼ਿਆਦਾ ਸੇਵਨ ਕਰਦਾ ਹੈ ਨਾ ਅਤੇ ਉਹ ਜਿਹੜਾ ਉਹਦੇ ਆਉਣ ਵਾਲਾ ਬੱਚਾ ਹੁੰਦਾ ਉਸ ਬੱਚੇ ਦੇ ਉੱਪਰ ਉਸ ਸ਼ਰਾਬੀ ਪਤੀ ਦਾ ਜਾਂ ਉਸ ਸ਼ਰਾਬੀ ਬਾਪ ਦਾ ਸ਼ਰਾਬ ਪੀਣ ਦਾ ਕੋਈ ਵੱਡਾ ਅਸਰ ਹੋਊਗਾ ਜਾਂ ਕੀ ਕਿਸ ਤਰ੍ਹਾਂ ਬਚਾਉਣਾ ਚਾਹੀਦਾ ਇਸ ਗੱਲ ਤੋਂ ਇਹ ਵੀ ਜਗਵਣ ਦੇ ਪਾਠਕ ਨਾਲ ਗੱਲ ਸਾਂਝੀ ਕਰੋ ਜ਼ਰੂਰ ਜੀ ਬੜਾ ਅਹਿਮ ਸਵਾਲ ਆ ਜੀ ਤੁਸੀਂ ਅੱਜ ਕੱਲ੍ਹ ਦੇਖਿਆ ਹੋਊਗਾ ਆਪਾਂ ਕਿਸੇ ਦੇ ਘਰ ਬੱਚਾ ਪੈਦਾ ਹੁੰਦਾ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਯਾਰਾਂ ਦੋਸਤਾਂ ਦੇ ਘਰਾਂ 'ਚ ਤਾਂ ਅਸੀਂ ਫੋਨ 'ਤੇ ਸਾਨੂੰ ਖੁਸ਼ਖਬਰੀ ਮਿਲਦੀ ਹੈ ਅਸੀਂ ਵਧਾਈਆਂ ਦਿੰਦੇ ਹਾਂ ਬਿਲਕੁਲ ਜੀ ਅਤੇ ਨਾਲ ਇਹ ਰਿਪੋਰਟ ਵੀ ਆਉਂਦੀ ਹੈ ਵੀ ਉਹਦੀ ਮਾਂ ਤਾਂ ਠੀਕ ਆ ਬੱਚੇ ਦੀ ਬੱਚਾ ICU 'ਚ ਪਿਆ ਬਿਲਕੁਲ ਬਿਲਕੁਲ ਹੈ ਨਾ ਉਹ ਕਿਉਂ ਜੀ ਉਹਨੂੰ ਪੀ ਲਿਆ ਕਿਉਂ ਬਈ ਉਹ ਦਾਰੂ ਪੀਂਦਾ ਸੀ ਉਹ ਕੋਈ ਪੈਗ ਲਾਉਂਦਾ ਸੀ ਵਿਚਾਰਾ ਉਹਦਾ ਕਿੱਥੋਂ ਲੀਵਰ ਖਰਾਬ ਹੋ ਗਿਆ ਜੰਮਦੇ ਦਾ ਹੀ ਹੈ ਨਾ ਤਾਂ ਉਹ ICU 'ਚ ਪਿਆ ਜੀ ਡਾਕਟਰਾਂ ਨੇ ਕਿਹਾ ਵੀ ਬਹੁਤ ਸੀਰੀਅਸ ਹੈ ਉਹਦਾ ਬੱਚੇ ਦਾ ਕੀ ਕਸੂਰ ਹੈ ਬਿਲਕੁਲ ਬਿਲਕੁਲ ਉਹਦਾ ਕਸੂਰ ਇਹੀ ਹੈ ਕਿ ਉਹਦਾ ਪਿਓ ਦਾਰੂ ਪੀਂਦਾ ਸੀ ਬਿਲਕੁਲ ਉਹ ਜਿਹੜੀ ਵਿਚਾਰੀ ਢਿੱਡ 'ਚ ਬੱਚਾ ਲੈ ਕੇ ਉਹਦੇ ਕੋਲ ਪਈ ਰਹਿੰਦੀ ਸੀ ਰਾਤ ਨੂੰ ਉਹਦੀ ਜਿਹੜੀ ਮੂੰਹ ਦੀ ਹਵਾ ਰੇਸ ਸੀ ਉਹਦੇ ਨੱਕ ਰਾਹੀਂ ਅੰਦਰ ਜਾਂਦੀ ਸੀ ਉਹਦਾ ਰਿਜ਼ਲਟ ਜਿਹੜਾ ਆਇਆ ਕੀ ਆਇਆ ਮੰਨ ਲਓ ਕੋਈ ਆਪਾਂ ਗੁਲਾਬ ਦਾ ਫੁੱਲ ਹੈ ਬੜਾ ਸੋਹਣਾ ਲੱਗਦਾ ਆਪਾਂ ਕਈ ਵਾਰੀ ਗੱਡੀ ਵੀ ਰੋਕ ਲੈਂਦੇ ਯਾਰ ਫੁੱਲ ਬੜਾ ਸੋਹਣਾ ਲੱਗਦਾ ਹੈ ਤੁਸੀਂ ਉਹਦੇ ਕੋਲ ਜਾ ਕੇ ਉਹਨੂੰ ਨੱਕ ਲਾ ਕੇ ਸੁੰਘਣ ਦੀ ਕੋਸ਼ਿਸ਼ ਕਰੋ ਕੋਈ ਕਮਲਾ ਜਿਹਾ ਆਵੇ ਉਹਦੇ ਤੇਜ਼ਾਬ ਪਾ ਦੇਵੇ ਕੀ ਹਾਲ ਹੋਊਗਾ ਇਹ ਚੀਜ਼ ਨੂੰ ਜੰਮਦੇ ਬੱਚੇ ਦਾ ਜਿਹੜਾ ਬੱਚਾ ਅੰਦਰ ਗੁਲਾਬ ਦੇ ਫੁੱਲ ਦੀ ਤਰ੍ਹਾਂ ਪਲ ਰਿਹਾ ਹੈ ਖਿੜ ਰਿਹਾ ਉਹ ਜਦੋਂ ਰੇਸ ਅੰਦਰ ਜਾਂਦੀਆਂ ਨੇ ਚਾਹੇ ਕੋਈ ਸਿਗਰਟ ਪੀਂਦਾ ਚਾਹੇ ਕੋਈ ਸ਼ਰਾਬ ਪੀਂਦਾ ਉਹਦੀ ਜਿਹੜੀ ਸਮੈਲ ਹੈ ਉਹ ਤੁਹਾਨੂੰ ਸ਼ਾਇਦ ਉਹਨਾਂ ਨੁਕਸਾਨ ਨਹੀਂ ਕਰਦੀ ਜਿੰਨਾ ਤੁਹਾਡੇ ਨਾਲ ਵੀ ਤੁਹਾਡੀ ਵਾਈਫ ਨੂੰ ਤੁਹਾਡੀ ਮਦਰ ਨੂੰ ਤੁਹਾਡੀ ਭੈਣ ਨੂੰ ਤੁਹਾਡੇ ਘਰ ਦੇ ਵਿੱਚ ਕੋਈ ਵੀ ਰਹਿ ਰਿਹਾ ਉਹਨੂੰ ਨੁਕਸਾਨ ਕਰਦੀ ਹੈ ਪਲੱਸ ਜੇ ਤੁਹਾਡੇ ਘਰ 'ਚ ਕੋਈ ਗਰਭਵਤੀ ਮਹਿਲਾ ਤਾਂ ਇਹ ਸਮਝ ਲਓ ਵੀ ਉਹਦੇ ਪੇਟ ਦੇ ਵਿੱਚ ਜਿਹੜਾ ਭਰੂਣ ਪਲ ਰਿਹਾ ਉਹਦੇ ਲਈ ਤੁਸੀਂ ਬਹੁਤ ਵੱਡਾ ਖਤਰਾ ਹੋ ਤੁਸੀਂ ਸ਼ਰਾਬ ਪੀ ਕੇ ਜੇ ਉਹਦੇ ਕੋਲ ਆਉਂਦੇ ਹੋ ਇਹ ਮੇਰੀ ਗੱਲ ਨੋਟ ਕਰ ਲਓ ਅਗਰ ਤੁਹਾਨੂੰ ਬੁਰੀ ਲੱਗੀ ਮੇਰੀ ਇਹ ਗੱਲ ਤਾਂ ਮੈਂ ਸਮਝੂੰਗਾ ਮੈਂ ਆਪਣੀ ਇੱਕ ਸਫਲ ਜਿਹੜੀ ਮੈਸੇਜ ਆ ਤੁਹਾਡੇ ਤੱਕ ਪਹੁੰਚਾਤਾ ਹੈ ਕਿਉਂਕਿ ਜਿਹੜੀ ਗੱਲ ਚੰਗੀ ਹੁੰਦੀ ਹੈ ਹਮੇਸ਼ਾ ਬੁਰੀ ਲੱਗਦੀ ਹੈ ਪਰ ਇਸ ਗੱਲ ਨੂੰ ਧਿਆਨ ਨਾਲ ਸੋਚੋ ਕਿ ਉਹ ਬੱਚੇ ਨੂੰ ICU 'ਚ ਕਿਉਂ ਰੱਖਿਆ ਉਹਨੂੰ ਪੀ ਲਿਆ ਕਿਉਂ ਹੋ ਗਿਆ ਇਹੋ ਜਿਹੀ ਕੀ ਵਜ੍ਹਾ ਹੋਈ ਇਹ ਤੁਹਾਨੂੰ ਆਪਣੇ ਆਪ ਪਤਾ ਲੱਗੂਗਾ ਤਾਂ ਸ਼ਰਾਬ ਪੀ ਕੇ ਆਪਣੀ ਪ੍ਰੈਗਨੈਂਟ ਲੇਡੀ ਦੇ ਕੋਲ ਬਿਲਕੁਲ ਤੁਸੀਂ ਨਹੀਂ ਬੈਠਣਾ ਕੋਈ ਵੀ ਇੱਦਾਂ ਦਾ ਕੰਮ ਨਾ ਕਰੋ ਜਿਹੜੀ ਉਹਨੂੰ ਸਮੈਲ ਇੱਦਾਂ ਦੀ ਆਵੇ ਤਾਂ ਉਹਦੇ ਕੋਲ ਬਲਕਿ ਅੱਛੀਆਂ ਅੱਛੀਆਂ ਚੀਜ਼ਾਂ ਅੱਛੀਆਂ ਅੱਛੀਆਂ ਭਗਤ ਸਿੰਘ ਵਰਗੇ ਸਾਡੇ ਯੋਧੇ ਔਰ ਊਧਮ ਸਿੰਘ ਵਰਗੇ ਯੋਧੇ ਚੰਦਰ ਸ਼ੇਖਰ ਵਰਗੇ ਯੋਧੇ ਉਹਨਾਂ ਦੀਆਂ ਫੋਟੋਆਂ ਉਹਦੇ ਆਲੇ ਦੁਆਲੇ ਲਾ ਕੇ ਰੱਖੋ ਤਾਂ ਕਿ ਉਹ ਜਿਹੋ ਜਿਹਾ ਦੇਖੇਗੀ ਉਹੋ ਜਿਹੇ ਬੱਚੇ ਦੇ ਉੱਤੇ ਪ੍ਰਭਾਵ
ਇਹ ਸਨ ਸੁਭਾਸ਼ ਗੋਇਲ ਜੀ ਸਮਾਜ ਸੇਵੀ ਜਾਣੇ ਜਾਂਦੇ ਨੇ ਪਰ ਦੇਸ਼ਾਂ ਵਿਦੇਸ਼ਾਂ ਵਿੱਚ ਇਹਨਾਂ ਵੱਲੋਂ ਨਸ਼ਾ ਛੁਡਾਉਣ ਦੇ ਕੈਂਪ ਲਾਏ ਗਏ ਨੇ ਅਤੇ ਇਸ ਸੂਚੀ ਨੂੰ ਨਸ਼ਾ ਛੱਡਣ ਵਾਲੇ ਲੋਕਾਂ ਦੀ ਸੂਚੀ ਨੂੰ ਇਹ ਹੋਰ ਲੰਬੀ ਕਰਨਾ ਚਾਹੁੰਦੇ ਨੇ ਵੀ ਆ ਅਸੀਂ ਇਸ ਕੋਈ ਸਮਰਪਿਤ ਭਾਵਨਾ ਨਾਲ ਲਗਾਤਾਰ ਲੱਗੇ ਹੋਏ ਨੇ ਮੈਨੂੰ ਦਿਓ ਇਜਾਜ਼ਤ ਜਗਬਾਣੀ ਟੀ ਵੀ ਲਈ ਪ੍ਰਦੀਪ ਸਿੰਘ ਹੈਪੀ ਕੈਮਰਾਮੈਨ ਉਜਲ ਸਿੰਘ ਦੇ ਨਾਲ ਮੋਹਾਲੀ